मेरे सोरा परिवार में मारदा कुटदा मेरा साला सारे मारदे कुटदे ठीक है। मैं अपनी वाइफ नू अपने बच्चे नू लैण आना क्यों मैनू मारदे कुटदे भाई ठीक है। मारते कुटते बाजी ये फायदा उठाते मैं किसे मीडिया च नहीं जाता इतना मैं आ देखो हूं देखो मेरा आ देखो मारिया कुटिया की नाम है तुहाडा भाई की गल की हुई अज भाई अज नहीं पहले तीन चार छे महीने तो होंदा पिया रोज आंदा पी के आंदा धमकिया दिंदा फिर कहिंदा मैं आ कर दूंगा मैं वो कर दूंगा मैं गोली मार दूंगा मैं ये कर दूंगा। अज हमें हमेशा कहने तू बच्चा मिलना तू सवेरे आ कोड़े चलता पिया जिदा आप कोड़ के किता हो सब कुछ तो तू सवेरे आ साडे कोल आ हाथ जोड़ के नमन तू आ तू साडा जीजा लगदा ठीक है। मगर हुण अज बड़ी वारी हरास होने तो बाद सानू फोन आ रहा इन्हां दे ब्रदर दा इन्हां दे भरा दा फोन आया कपूरथले तो उन्होंने कहा कि वह देखो जी सानू भी गोली मारे धमकी दे गया सर के रिकॉर्डिंग पई है फिर कहिंदा गोली कहिंदा कोई पता नहीं गोली मार दे ਤੁਸੀਂ ਆਓ ਤੁਸੀਂ ਪਹੁੰਚੋ ਮੈਂ ਨਾ ਨਹੀਂ ਭਰਾ ਨੂੰ ਫੋਨ ਕੀਤਾ ਮੈਂ ਕਿਹਾ ਤੂੰ ਗੇਟ ਨਹੀਂ ਖੋਲ ਜਾ ਤਾਂ ਮੈਂ ਨਹੀਂ ਆਉਂਦਾ ਆਪਾਂ ਆਏ ਹਾਂ ਹੁਣ ਤਾਂ ਮੈਂ ਤਮਾਸ਼ਾ ਸ਼ੁਰੂ ਕਰਤਾ ਵਿਆਹ ਨੂੰ ਕਿੰਨੀ ਦੇਰ ਹੋਈ ਹੈ ਵਿਆਹ ਨੂੰ ਕਿੰਨੀ ਦੇਰ ਹੋਈ ਹੈ ਵਿਆਹ 9 ਸਾਲ ਹੋ ਗਏ ਜੀ ਕੋਰਟ ਕੇਸ ਚੱਲ ਰਿਹਾ ਨਹੀਂ ਕੋਰਟ ਕੇਸ ਹੁਣ ਲਾਇਆ ਜੀ ਕੋਰਟ ਕੇਸ ਲੱਗਾ ਹੋਇਆ ਕੋਰਟ ਕੇ ਹੁਣ ਲਾਇਆ ਡੋਮੈਸਟਿਕ ਵਾਇਲੈਂਸ ਦਾ 2-3 ਵਾਰੀ ਕੇਸ ਹੋ ਚੁੱਕਾ ਹੈ ਪਰੇਸ਼ਾਨੀ ਇਹ ਤੋਂ ਪਹਿਲਾਂ ਵੀ ਆਪਾਂ 2-3 5 ਨੰਬਰ ਚੌਂਕੀ 'ਚ ਇੱਕ ਬੱਚੇ ਵੀ ਕਿਡਨੈਪ ਕਰਕੇ ਲੈ ਗਿਆ ਸੀ ਇੱਕ ਵਾਰੀ ਕਿੰਨੇ ਬੱਚੇ 2 ਬੱਚੇ ਇੱਕ ਮੁੰਡਾ ਇੱਕ ਕੁੜੀ ਮੁੰਡਾ ਵੱਡਾ ਛੋਟੀ ਕੁੜੀ ਹੈ ਤੇ ਪਰੇਸ਼ਾਨੀ ਕੀ ਸ਼ਰਾਬ ਪੀ ਕੇ ਕੁੱਟਮਾਰ ਕਰਦਾ ਨਹੀਂ ਬਿਲਕੁਲ ਸ਼ਰਾਬ ਪੀ ਕੇ ਕੁੜੀ ਨੂੰ ਵੀ ਕੁੱਟਦਾ ਸੀਗਾ ਪਹਿਲਾਂ ਕੁੜੀ ਆਪਾਂ ਇੱਥੇ ਲਈ ਆਏ ਉਹ ਇਹਨੂੰ ਫੇਰ ਜੀਨ ਦਿੰਦਾ ਫੇਰ ਇੱਥੇ ਆ ਕੁੱਟਦਾ ਫੇਰ ਅਤੀ 12 ਵਜੇ ਆ ਕੇ ਜੇ ਸ਼ਰਾਬ ਪੀ ਕੇ ਮੈਂ ਪੀ ਕੇ ਆ ਕੇ ਫੇਰ ਇਹਨੂੰ ਤੰਗ ਕਰਦਾ ਪਿਆ ਔਰ ਦੂਸਰੀ ਗੱਲ ਇਹ ਆਪਾਂ ਥਾਣੇ ਵਿੱਚ ਲਿਖਿਆ ਸੀ ਕਿ ਜੋ ਤੂੰ ਬੱਚਿਆਂ ਨੂੰ ਮਿਲਣ ਆਣਾ ਜਦ ਤੱਕ ਕੋਰਟ ਕੇਸ ਜਿਹੜਾ ਵਾ ਉਹ ਚੱਲਦਾ ਪਿਆ ਵਾ ਜਾਂ ਆਪਾਂ ਪਾਣੇ ਆ ਤਦ ਤੱਕ ਤੂੰ ਬੱਚਿਆਂ ਨੂੰ ਆ ਮਿਲਣ ਲੇਕਿਨ ਦਿਨ ਦੇ ਟਾਈਮ ਦਾਰੂ ਪੀ ਕੇ ਨਹੀਂ ਔਰ ਤੇ 4 ਵਜੇ ਲਿਖਿਆ ਜਾ ਚੁੱਕਾ ਅੱਜ ਨਾਲ ਕੋਈ ਹੋਰ ਵੀ ਆਇਆ ਸੀ ਉਹਨਾਂ ਦੇ ਉਹਦੇ ਨਾਲ ਇੱਕ ਦੋਸਤ ਸੀਗਾ ਇੱਕ ਨਾਲ ਉਹ ਨਾਲ ਗਿਆ ਫਿਰ ਉਹ ਪਹਿਲੇ ਵੀ ਉਹਨਾਂ ਨੇ ਡਿੰਕ ਕੀਤੀ ਸੀ ਉਹਦਾ ਫਿਰ ਗੱਡੀ ਵਿੱਚ ਬਾਹਰ ਬਣਾਇਆ ਸੀ ਗੱਡੀ ਦਾਰੂ ਦੀ ਬੋਤਲ ਸੀ ਬਗਾਦਾ ਸਾਰੀ ਚਲੋ ਪਹਿਲੇ ਵੀ ਹੋਈ ਹੈ ਕਵਰੇਜ ਚਲ ਤੁਸੀਂ ਵੀ ਆਏ ਹੋ ਤੇ ਇਹ ਰਾਤੀ 12 ਵਜੇ ਆਪਣੀ ਵਾਈਫ ਨੂੰ ਮਿਲਣ ਦਾ ਕੱਲ ਰਾਤੀ ਵੀ 3 ਵਜੇ ਅੱਜ ਕੀ ਗੱਲ ਹੋਈ ਅੱਜ ਇੱਥੇ ਕੀ ਗੱਲ ਹੋਈ ਹੈ ਅੱਜ ਆਹੀ ਜੀ ਮੈਂ ਤੁਹਾਨੂੰ ਇਹ ਕਰ ਦੂੰਗਾ ਮੈਂ ਤੁਹਾਨੂੰ ਉਹ ਕਰ ਦੂੰਗਾ ਮੈਂ ਇਹ ਕਰ ਦੂੰਗਾ ਮੈਂ ਉਹ ਕਰ ਦੂੰਗਾ ਗੋਲੀਆਂ ਮਾਰ ਦੂੰਗਾ ਤੁਹਾਡੇ ਤੁਹਾਡੇ ਵੱਲੋਂ ਵੀ ਕੁੱਟਮਾਰ ਕੀਤੀ ਗਈ ਉਹਨਾਂ ਨੇ ਬਿਲਕੁਲ ਆਪਾਂ ਦੇਖੋ ਜੀ ਆਹ ਦੇਖੋ ਆਹ ਦੇਖੋ ਬਟਨ ਤੋੜਦੇ ਆਂਦੇ ਸਾਰੀ ਲੜਾਈ ਝਗੜਾ ਸ਼ੁਰੂ ਕਰ ਦਿੱਤਾ ਸਬੂਤ ਸਾਹਮਣੇ ਹੈ ਜੀ ਨਹੀਂ ਗੇਟ ਬੰਦ ਸੀ ਅੰਦਰ ਆਏ ਕਿ ਬਾਹਰ ਹੀ ਹੋਈ ਨਹੀਂ ਨਹੀਂ ਦੇਖੋ ਜੀ ਗੇਟ ਮੈਂ ਖਲਵਾਇਆ ਨਹੀਂ ਕਰਦਾ ਮੈਂ ਆਇਆ ਬਾਅਦ ਚ ਮੈਂ ਸਿੱਧਾ ਬੱਚੇ ਮੈਂ ਕਿਹਾ ਹਾਂਜੀ ਕੀ ਗੱਲ ਹੈ ਹਾਂ ਵੀ ਤੂੰ ਕੀ ਹੈ ਆਂਦੇ ਤਾਂ ਧੱਕਾ ਮਾਰਤਾ ਇਹ ਇੱਥੇ ਡਿੱਗ ਪਿਆ ਫਿਰ ਉਹਨੂੰ ਚੱਕਿਆ ਫਿਰ ਇਹਦੇ ਬਟਨ ਤੋੜ ਦਿੱਤੇ ਕੋਈ ਇਹ ਤੋਂ ਫੜ ਲਿਆ ਉਹਨਾਂ ਨੂੰ ਪੁਲਿਸ ਦੇ ਵਾਲੇ ਕੀਤਾ ਬਿਲਕੁਲ ਹਾਂਜੀ ਬਿਲਕੁਲ ਲੈ ਕੇ ਪੁਲਿਸ ਆਈਆਂ ਨੇ ਸਾਰਾ ਮੌਕੇ ਤੇ ਜਿਹੜੀ ਵਾ ਉਹਨੇ ਤਹਿਕੀਕਾਤ ਕੀਤੀ ਹੈ ਉਹਨਾਂ ਨੇ ਪੂਰਾ ਬਾਰ ਜਿਹੜਾ ਗੱਡੀ 'ਚ ਪੂਰਾ ਬਾਰ ਬਣਿਆ ਸੀ ਉਹਨਾਂ ਨੇ ਤਹਿਕੀਕਾਤ ਕੀਤੀ ਹੈ ਬਾਰ ਬਣੀ ਹੈ ਔਰ ਬੰਦੇ ਕੋ ਸਹੀ ਖੜਾ ਹੋਇਆ ਵੀ ਨਹੀਂ ਜਾਂਦਾ ਉਹ ਆਪਣੇ ਹੋਸ਼ੋਬਾਜ਼ ਦੇ ਵਿੱਚ ਨਹੀਂ ਸੀ ਲੇਕਿਨ 12 ਵਜੇ ਰਾਤੀ ਆ ਕੇ ਤੁਸੀਂ ਆਪਣੇ ਭਾਵੇਂ ਤੁਹਾਡੀ ਆਪਣੀ ਫੈਮਿਲੀ ਆਪਣੇ ਘਰ ਲੇਕਿਨ 12 ਵਜੇ ਕੋਈ ਟਾਈਮ ਨਹੀਂ ਹੈਗਾ ਜਦਕਿ ਬਕਾਇਦਾ ਲਿਖਿਆ ਜਾ ਜਾਵੇ ਸ਼ਰਾਬ ਪੀ ਕੇ ਘਰ ਨਹੀਂ ਆਉਣਾ ਮੇਰੇ ਭਰਾ ਨੇ ਗੱਲ ਕਰਨੀ ਸੀ ਭਾਬੀ ਦੇ ਨਾਲ ਨੇਬਰ ਹੈ ਉਧਰ ਮੇਰੇ ਇਨ-ਲੌਜ਼ ਦੇ ਸਾਹਮਣੇ ਘਰ ਰਹਿੰਦੇ ਨੇਬਰ ਆ ਉਹ ਆਏ ਸੀਗੇ ਨਾਲ ਲੈ ਕੇ ਉਹ ਵੀ ਫਿਰ ਡਰਿੰਕ ਕੀਤੀ ਵਿੱਚ ਜੇ ਅਗਰ ਚੰਗਾ ਬੰਦਾ ਹੋਵੇ ਉਹ ਟਾਈਮ ਦੇਖਦਾ ਉਹ ਕਹਿੰਦਾ ਕਿ ਆਪਾਂ ਦਿਨੇ ਚੱਲਾਂਗੇ ਬੈਠ ਕੇ ਜਿਹੜੀ ਗੱਲ ਕਰਨੀ ਹੈ ਠੀਕ ਹੈ ਨਾ ਕਿਸੇ ਨੇ ਸਮਝਾਣਾ ਹੈ ਗੱਲ ਸੁਣੀ ਕਰਨੀ ਹੈ ਉਹ ਦਿਨ ਵੇਲੇ ਬੰਦਾ ਕਰਦਾ ਹੈ ਬਟ ਉਹਨਾਂ ਨੇ ਗੱਲ ਕਿ ਕਿਸ ਟਾਈਮ ਕਰਨੀ ਹੈ ਦਾਰੂ ਪੀ ਕੇ ਟਾਈਮ ਦੇਖ ਲਓ ਤੁਸੀਂ ਰਾਤ ਦੇ 12 ਵਜੇ ਦੇ ਵੇ 12:15 12:30 ਇਸ ਟਾਈਮ ਉਹ ਆਉਂਦੇ ਪਏ ਆ ਕੀ ਨਾਮ ਕੀ ਹੈ ਤੁਹਾਡਾ ਮੇਰਾ ਨਾਮ ਬੀਨੂ ਹੈ ਮੈਰਿਜ ਨੂੰ ਕਿੰਨੀ ਦੇਰ ਹੋਈ ਹੈ 2 ਸਾਲ ਹੋ ਗਏ ਠੀਕ ਹੈ ਤੇ ਤੁਸੀਂ ਕਦੋਂ ਦੇ ਆਏ ਮਾਈਕੇ ਘਰ ਆਪਣੇ ਮੈਂ 6 ਮਹੀਨੇ ਹੋ ਗਏ ਮੈਨੂੰ ਤੇ ਕੋਰਟ ਕੇਸ ਚੱਲ ਰਿਹਾ ਤੁਹਾਡਾ ਹਾਂਜੀ ਮੈਂ ਵੂਮਨ ਸੈੱਲ ਦੇ ਵਿੱਚ ਲਗਾਇਆ ਹੋਇਆ ਕੇਸ ਔਰ ਮੇਰਾ ਵੂਮਨ ਸੈੱਲ ਚ ਮੇਰੇ ਕੋ 2 ਮਹੀਨੇ ਹੋ ਗਏ ਦੂਸਰੀ ਸੀਗੀ ਮੇਰੀ 22 ਤਰੀਕ ਦੀ ਉਹਨਾਂ ਦੇ ਉੱਥੇ ਹਾਜ਼ਰੀ ਹੋਣੀ ਸੀਗੀ ਇਹ ਆਏ ਨਹੀਂ ਔਰ ਅੱਜ ਇਹਨਾਂ ਦੀ ਹੁਣ ਉਹਨਾਂ ਨੇ 29 ਤਰੀਕ ਦੀ ਦਿੱਤੀ ਸੀਗੀ ਹੁਣ ਦੇਖੋ ਇਹਨਾਂ ਨੇ ਆਣਾ ਕਿ ਨਹੀਂ ਆਣਾ ਮੇਰੀ ਪਹਿਲਾਂ 2 ਵਾਰ ਦਰਖਾਸਤ ਮੈਂ ਦੇ ਚੁੱਕੀ ਹੋਈ ਆ ਅੱਜ ਕਿਹਨਾਂ ਨਾਲ ਕੁੱਟਮਾਰ ਕੀਤੀ ਇੱਥੇ ਹਾਂਜੀ ਅੱਜ ਕਿਹਦੇ ਨਾਲ ਕੁੱਟਮਾਰ ਹੋਈ ਹੈ ਅੱਜ ਮੇਰੇ ਹਸਬੰਡ ਆਏ ਆ ਤੇ ਨਾਲ ਉਹਨਾਂ ਦਾ ਫਰੈਂਡ ਆਇਆ ਨਹੀਂ ਤੁਹਾਡੇ ਤੇ ਘਰ ਆ ਕੇ ਕਿੰਨਾ ਨਾਲ ਕੁੱਟਮਾਰ ਕੀਤੀ ਉਹਨਾਂ ਨੇ ਉਹਨਾਂ ਨੇ ਬ੍ਰਦਰ ਨਾਲ ਕੀਤੀ ਗਾਲੀ ਗਲੋਚ ਬਹੁਤ ਕੀਤੀ ਉਹਨਾਂ ਨੇ ਡਰਿੰਕ ਕੀਤੀ ਵੀ ਸੀਗੀ ਆਂਦੇ ਦਰਵਾਜ਼ੇ ਖੜਕਾਣੇ ਸ਼ੁਰੂ ਕਰਤੇ ਜ਼ੋਰ ਜ਼ੋਰ ਦੀ ਕਿੰਨੇ ਬੱਚੇ ਆ ਤੁਹਾਡੇ ਮੇਰੇ 2 ਬੱਚੇ ਆ ਹਸਬੰਡ ਕੀ ਕੰਮ ਕਰਦੇ ਹਾਂਜੀ ਹਸਬੰਡ ਕੀ ਕੰਮ ਕਰਦੇ ਉਹਨਾਂ ਦੀ ਵੰਸ਼ ਮੋਟਰ ਹੈ ਆਪਣੀ ਕਿਹੜੀ ਜਗ੍ਹਾ
अज थर्ड टाइम हो गया मेरी थर्ड टाइम पांच नंबर चौकी दे विच कंप्लेंट फिर जा रही है कि मैं इस चीज तो हरास हो रही है मेनू प्रॉब्लम हो रही है इस चीज तो प्लीज एदा कोई सलूशन कढ़िया जावे केड़ा एरिया तुहाडा ए बस्ती दानिशमंदा पांच नंबर गली ग्रीन वैली पैंदी है।